ਬਤਾਊਆਂ ਦੀ ਸਬਜ਼ੀ ਬਣਾਉਣ ਲੱਗੀ ਆ। ਤੇ ਬਤਾਊ ਜਿਹੜੇ ਆ ਉਹ ਸਾਡੇ ਘਰ ਹੀ ਲੱਗੇ ਹੋਏ ਆ। ਇਹ ਬਿਲਕੁਲ ਫਰੈਸ਼ ਆਰਗੈਨਿਕ ਬਤਾਊ ਆ ਦੇਖੋ। ਤੇ ਅਸੀਂ ਇਹਨਾਂ ਦੀ ਆਪਣੇ ਬੈਕਯਾਰਡ ਚੋਂ ਹੀ ਤੋੜ ਕੇ ਤੇ ਬਤਾਊਆਂ ਦੀ ਸਬਜ਼ੀ ਦੀ ਰੈਸਪੀ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਸਾਡੇ ਕੋਲ ਬਹੁਤੀ ਜਗ੍ਹਾ ਤਾਂ ਨਹੀਂ ਹੈਗੀ ਬੈਕਯਾਰਡ 'ਚ, ਪਰ ਸਟਿਲ ਅਸੀਂ ਜਿੱਦਾਂ ਪੌਟਸ ਦੇ ਵਿੱਚ, ਮੇਰੇ ਹਸਬੈਂਡ ਇਹਨੂੰ ਪੌਟਸ ਦੇ ਵਿੱਚ ਹੀ ਗਰੋ ਕਰਦੇ ਆ। ਆਹ ਦੇਖੋ ਹਰੀਆਂ ਮਿਰਚਾਂ ਵੀ ਲੱਗੀਆਂ ਹੋਈਆਂ, ਬਹੁਤ ਲਾਲ ਹੋ ਗਈਆਂ, ਤੋੜੀਆਂ ਨਹੀਂ। ਤੇ ਬਤਾਊਆਂ ਦੇ ਬੂਟੇ ਬਹੁਤ ਲੱਗੇ ਹੋਏ ਆ। ਤੇ ਆਹ ਦੇਖੋ ਟਮਾਟਰ, ਚੈਰੀ ਟਮਾਟੋਸ ਬਹੁਤ ਲੱਗੇ ਹੋਏ ਆ ਸਾਡੇ, ਅਸੀਂ ਘਰੋਂ ਹੀ ਯੂਜ਼ ਕਰਦੇ ਹਾਂ। ਤੇ ਅੱਜ ਕੱਲ੍ਹ ਬਹੁਤ ਯੂਜ਼ਫੁਲ ਹੈ ਜਿੱਦਾਂ ਅਸੀਂ। ਤੇ ਮੈਂ ਬਤਾਊ ਤੋੜਨ ਲੱਗੀ ਹਾਂ ਹੁਣ। ਉਹ ਦੇਖੋ, ਤੇ ਫਿਰ ਤੋੜ ਕੇ ਫਿਰ ਅਸੀਂ ਇਹਨਾਂ ਦੀ ਰੈਸਪੀ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗੀ। ਬਹੁਤ ਹੀ ਸਿੰਪਲ ਰੈਸਪੀ ਹੈ, ਜਿੱਦਾਂ ਘਰ ਦੀ ਕੁਕਿੰਗ ਕਰੀਦੀ ਆ। ਬਿਲਕੁਲ ਕੋਈ ਉਹਦੇ ਵਿੱਚ ਬਹੁਤ ਚੀਜ਼ਾਂ ਨਹੀਂ ਚਾਹੀਦੀਆਂ ਹੁੰਦੀਆਂ। ਦੇਖੋ ਮੇਰੀ ਕ੍ਰੌਪ, ਬੈਂਗਣਾ ਦੀ ਕ੍ਰੌਪ। ਹਾਂਜੀ, ਅਸੀਂ ਹੁਣ ਬਤਾਊ ਤੋੜ ਲਿਆਂਦੇ ਸੀ ਬਾਹਰੋਂ, ਮੈਂ ਵਾਸ਼ ਕਰਕੇ ਰੱਖ ਲਿਆ। ਤੇ ਅਸੀਂ ਹੁਣ ਇਹਨੂੰ ਸਬਜ਼ੀ ਬਣਾਉਣੀ ਸ਼ੁਰੂ ਕਰਦੇ ਹਾਂ। ਮੈਂ 2 ਪਿਆਜ਼ ਲਏ ਆ ਮੀਡੀਅਮ ਸਾਈਜ਼ ਦੇ, ਇੱਕ ਏਡਾ ਪੀਸ ਅਦਰਕ ਦਾ ਲਿਆ ਆ, 2 ਹਰੀਆਂ ਮਿਰਚਾਂ ਲਈਆਂ ਆ। ਤੇ ਆਹ ਦੇਖੋ, ਇਹ ਮੇਰੇ ਚੈਰੀ ਟਮਾਟੋਸ ਜਿਹੜੇ ਮੈਂ ਬਾਹਰੋਂ ਹੀ ਤੋੜੇ ਆ, ਇਹ ਯੂਜ਼ ਕਰੂੰਗੀ ਇਹਨੂੰ ਬਣਾਉਣ ਦੇ ਲਈ। ਔਰ ਇਹਦੇ ਲਈ ਮੈਨੂੰ 1 ਕੱਪ, ਅੱਧਾ ਕੱਪ ਦਹੀਂ ਦਾ ਵੀ ਚਾਹੀਦਾ ਵਾ, ਉਹ ਵੀ ਮੈਂ ਰੱਖ ਲਿਆ ਆ। ਤਾਂ ਚਲੋ ਸ਼ੁਰੂ ਕਰਦੇ ਹਾਂ। छोटा चम्मच जीरे का लिया और 1 चम्मच धनिया, मैं कढ़ाई दे विच तेल लिया, 2 बड़े चम्मच सरों का तेल है ਉਹ ਲਿਆ। ਤੇ ਇਹਦੇ ਵਿੱਚ ਮੈਂ ਜੀਰਾ ਤੇ ਧਨੀਆ ਜਿਹੜਾ ਆ ਉਹ ਪਾ ਦਿੱਤਾ। ਹਾਂ ਨਾ, ਤੇਲ ਗਰਮ ਹੋ ਗਿਆ ਤੇ ਇਹਦੇ 'ਚ ਅਸੀਂ ਜੀਰਾ ਔਰ ਧਨੀਆ ਪਾ ਦਿੱਤਾ ਆ। ਤੇ ਇਹਨੂੰ ਥੋੜੀ ਦੇਰ ਜਦੋਂ ਥੋੜਾ ਬਰਾਊਨ ਹੋ ਜਾਏ ਜੀਰਾ ਤੇ ਭੁੱਜ ਜਾਵੇ, ਫਿਰ ਅਸੀਂ ਇਹਦੇ ਵਿੱਚ ਪਿਆਜ਼, ਅਦਰਕ ਤੇ ਹਰੀਆਂ ਮਿਰਚਾਂ ਪਾ ਦਿੰਦੇ ਹਾਂ। ਇਹ ਬਿਲਕੁਲ ਸਿੰਪਲ ਹੋਮ ਕੁਕਿੰਗ ਹੈ, ਜਿੱਦਾਂ ਅਸੀਂ ਆਮ ਘਰ 'ਚ ਕੁੱਕ ਕਰਦੇ ਹਾਂ। ਵੀ ਕੋਈ ਇਹਦੇ 'ਚ ਹੈ ਨਹੀਂ ਹੈ ਕਿ ਜ਼ਿਆਦਾ ਕੁਛ, ਬਹੁਤ ਹੀ ਸਿੰਪਲ ਆ। ਪਰ ਇਹ ਬਤਾਊ ਦੀ ਸਬਜ਼ੀ ਬਹੁਤ ਹੀ ਸਵਾਦ ਬਣਦੀ ਹੈ। ਸਿਜ਼ਲ ਹੋ ਰਿਹਾ ਹੈ। ਹੁਣ ਅਸੀਂ ਇਹਦੇ ਵਿੱਚ ਪਿਆਜ਼, ਅਦਰਕ, ਹਰੀਆਂ ਮਿਰਚਾਂ ਅਸੀਂ
ਸਾਰੀਆਂ ਇਕੱਠਾ ਹੀ ਵਿੱਚ ਪਾ ਦੇਣਾ। देखो भुज गए प्याज से अदरक और हरी मिर्च सारा रेडी है। ये मैं कैरी टमाटो मेरे तो कैरी टमाटो पा रही हूँ क्योंकि साढ़े घर ही है, तुम कोई भी टमाटर पा सकते जे। 2 टमाटर ले लो, उन्होंने बरीक बरीक कट के ते पा दो। हम मैं जी फ्लेम आ उस तो बाद बिल्कुल लो ते कर देनी है और टमाटर पा के मैं ये नमक छोटे 2 चम्मच नमक पाउन लगी हाँ, पर तुसी नमक अपने टेस्ट के हिसाब ना पा सकते जे। ज़्यादा नमक खाते ज़्यादा पा लो, घट खाते घट पा लो। और इन्होंने मिक्स करके ते ढक देना है 3 तो 4 मिनट तक। इन्हों असी ढक के रख देना। हाँ जी, जिन्नी देर तक असी साडे टमाटर और प्याज हो रहे असी उन्नी देर तक अपने बताऊँ जड़े आ उन्होंने कट लेने। इन्हों के छोटे छोटे पीस कर लेने। भाई कि लंबे बताऊँ मैं इस तरह करके और 4 बैंगन कट ले ते हुण इधर देखते हैं साडे मसाले का टमाटर पाए सी आलमोस्ट रेडी हो गया है। इन्हों थोड़ा सी मैश कर लांगे टमाटोस नूं। इहदे विच असीं हुण हल्दी, गरम मसाला ते दही जरा सीधा कप दही लिया वो असी स्लोली ऐड करना है, हौली हौली 1 चम्मच करके ते मीडियम फ्लेम ते, नहीं तो दही जरा वा वो फट जाऊगा। सारा दही ऐड हो गया है ਇਹਦੇ ਵਿੱਚ ਤੇ ਇਹਨੂੰ ਅਸੀਂ 3 ਤੋਂ 4 ਮਿੰਟ ਲਈ लो फ्लेम पे कुक करना है। देखते हैं हम असी कि साडा मसाला रेडी है। ये देखो बिल्कुल रेडी है, इन्हें तेल छड़ दिता है, बिल्कुल रेडी हो गया है। देखो बस ये असी हुण बैंगन पा देने हैं। चलो 10 मिनट हो गए तो असीं देखते हैं। ये इट्स रेडी। लुक्स यम्मी। धनिया पा दिता जी उपर तो उहदे नालों टेस्ट होर भी अच्छा होंदा है। हरा धनिया कट्टिया थोड़ा जिहा गार्निश करन लई पा दिओ।
ਤੇ ਸਾਡੀ ਬਤਾਉਣ ਦੀ ਸਬਜ਼ੀ ਰੈਡੀ ਆ। ਇਹ ਬਹੁਤ ਹੀ ਟੇਸਟੀ ਬਣਦੀ ਆ ਔਰ ਤੁਸੀਂ ਜ਼ਰੂਰ ਇਹਨੂੰ ਟਰਾਈ ਕਰਿਓ। ਮੇਰੀ ਫੈਮਿਲੀ 'ਚ ਸਾਰੇ ਬਹੁਤ ਇਹਨੂੰ ਲਾਈਕ ਕਰਦੇ ਆ, ਸਪੈਸ਼ਲੀ ਮੇਰੀ ਡਾਟਰ ਇਨ ਲਾ ਪ੍ਰੀਤ, ਸ਼ੀ ਲਵਸ ਦਾ ਬਤਾਉਂ।